इस नौजवान ने एक होर वड्डी गल दसी है कि पिता जी चिट्टे का शिकार हो गए सी। चिट्टे का शिकार होने के कारण चिट्टा लाउंदे सी, दिन रात चिट्टा पींदे सी, ते शरीर नूं अजिही भयानक बीमारी लग गई कि उन्हां दी मौत हो गई। ते पर वड्डी गल हालातां दे विच एक होर है जिथे प्यो की चिट्टे के कारण नशे के कारण मौत हुई सी, तां भरा भी जिहड़ा नशे का शिकार है वह भी चिट्टा पीण का आदी है। तां इही नौजवान है जिस नौजवान ने अज तो कुछ महीने पहला जिहड़ा एक ट्रैक्टर जमीन के उपर गहने लिया सी बैंक की किश्त ना भरन करके, इस नौजवान के सामने हुण चुनौती है कि हड़ ने इन्हां दी फसल भी तबाह करती, ते ना हुण आड़तीए दे पैसे लाउण जोगे ते ना ही बैंक के पैसे लाउण जोगे आ। पंजाबीओ तुहाडे ते आस है जदों भी बोड़दे हो किसी की विपता वेले दुख के हालातों के विच ते तुसी फरिश्ते बन के बोड़दे हो। यह नौजवान ने अपील की है, बापू भावें चिट्टे का शिकार होया सी, अज भरा भावें चिट्टे का शिकार है, पर नौजवान ने दोवें हाथ जोड़ के गल दे विच पल्ला पा के तुहाडे अगे झोली अड्डी है कि इस नौजवान की बांह जरूर फड़े। बहुत दरिया दिली ने पंजाबी बाई जी, जिहड़े घर की जां जिहड़े पिंड की तस्वीर तुहाडे नाल सांझी करनी चाहुंदा है, वह पिंड ते घर तमाम सारिया चुनौतियां दे नाल भरपूर है। पिंड दे विच एक भी खाली इंच सुकी हुई तुहानू जमीन नहीं मिलेगी। ये जिहड़ा घर है इस घर दे विच वसण वाले लोग अपने घर नूं छड्ड चुके ने, और इस घर नूं छड्ड के जिहड़ा अपने रिश्तेदारां दे कोल जा चुके ने, ते रिश्तेदारां दे कोल भी जिहड़ा इस वक्त हड़ वर्गी स्थिति बनी है, रिश्तेदार भी विपता दे विच ने। बिल्कुल इन्हां इस परिवार का जिहड़ा समान है वह समान भी दिखावांगे तुहानू तस्वीरां दे विच कि किस तरीके दे नाल गड़ चुका है, और इत्थों तक कि जिहड़ी पशुआं दे वास्ते जिहड़ी एक कह सकते हैं कि पशुआं दे चारे वास्ते जिहड़ी तूड़ी कही जा सकती है, तूड़ी भी बिल्कुल गल सड़ चुकी है। ते तस्वीरां तुहाडे नाल सांझियां करनियां चाहुंदे आ उसे घर दियां जिस घर दे विच ये एक विपता मारिया परिवार रहिंदा है, उस परिवार के सामने किस तरीके दे संकट है। तो सब तो पहला ये मैं तस्वीरां तुहाडे नाल सांझियां करांगा, फिर तुहानू दसांगा इस परिवार की दर्दनाक दास्तान की है, परिवार किन्हां हालातों के विचों गुजरदा पिया है, परिवार के सामने किस तरीके दियां चुनौतियां ने। तो ये उही नौजवान है जिस नौजवान ने अज तो कुछ महीने पहला जिहड़ा एक ट्रैक्टर जमीन के उपर गहने लिया सी बैंक की किश्त ना भरन करके, इस नौजवान के सामने हुण चुनौती है। चुनौती यह है जे ये बैंक की किश्त भरदा है तां ही ट्रैक्टर दे कोल रहेगा, जे ये किश्त नहीं भर पाउंदा तां बैंक वाले जिहड़ा जां तां इहदा ट्रैक्टर अक्वायर करके लै जाणगे, ते जां इहदे सामने इहो चुनौती होएगी कि ये उन्हां हालातों के मद्देनज़र उन्हां हालातों के नाल लड़े, पर लड़े किवें, इहदे कोल तां पैसे भी नहीं। तां सब तो पहला ये दर्दनाक तस्वीर मैं तुहाडे नाल सांझी कर रहा कि किस तरीके दे नाल ये जिहड़ा इहदी कह सकदे कि पशुआं दे चारे वास्ते जिहड़ी तूड़ी है तूड़ी गल चुकी है, और जिहड़ा ये पानी है पानी बदबू मारिया है, और पानी घर दे विच पानी कित्थों कित्थों तीक गया है, जिस दे नाल कह सकदे कि ये जिहड़ा त्रेड़ां पैण दे कारण ये घर दे किंगरे कहे जा सकते ने, घर दियां दीवारां कही जा सकदियां ने, जां बरांडे दी दीवार कही जा सकती है, किस तरीके दे नाल इहनूं भी दराड़ पैणी त्रेड़ पैणी शुरू हो चुकी है, और चार चफेरे घर दे विच पानी ही पानी नज़र आ रहा है। ये लगे हुए निशान देख के तगाजा लगा सकते हो कि पानी कित्थों तीक गया होवेगा, और किस तरीके दे नाल इस घर दे हालात बने होणगे। तुसी तस्वीर देख के तगाजा ला रहे होंगे कि जिवें इन्हां ने अपने कोलों मिट्टी दे ट्राले भर के सुट्टे होण, पर नहीं, ये बिल्कुल अतकथनी है, ये मिट्टी दे ट्राले नहीं है, सगों पानी दे तेज बहाओ दे नाल घर दे विच इकट्ठी हुई मिट्टी है। ते इधरले पासे भी तस्वीरां दिखा सकदा है कि कुछ दिन घर छड्डन करके घर दे विच जिहड़ा सी घाह फूस उग चुका है, और जिहड़ा ये हाल है जिहड़ा इस नौजवान दे वल्लों जमीन वाहुण समय अपने ट्रैक्टर की मदद दे नाल घर दे विच वरत्या जांदा है। तां ये घर दियां बड़ियां हैरान करन वालियां तस्वीरां तुहाडे नाल सांझियां करांगे, और दसांगे कि हालात किस तरीके दे ने, और ये जिहड़ा घर तुहानू नज़र आ रहा घर इस नौजवान ने बनाया किवें सी, ये घर की पूरी बनतर किवें बनी सी, और किस तरीके दे हालात है, हालात देख के तुसी खुद ही तगाड़ा लगा सकते हो
कि किस तरीके दे इत्थे हालात नज़र आ रहे ने। बिल्कुल ये चिंताजनक तस्वीरां तुहाडे नाल सांझियां कर रहे हैं और जिहड़ी इस परिवार के सामने जिहड़ी घर दे विच वसण वाले लोगों के सामने खास चुनौती आ चुकी है। उस चुनौती का छुटकारा हुमे होवेगा किवें जे NRE वीर इस परिवार की बांह फड़नगे। बिल्कुल देख सकते हो कि घर दे विच जिहड़ा समान है किते ना किते इस पानी का शिकार हुंदा नज़र आ रहा है। जिन्हें भी घर के दरवाजे ने घर के कमरे ने जां रसोई ठीक है चारे पासी जिहड़ा पानी ही पानी नज़र आ रहा है और ये बड़िया हैरान करन वालियां बड़िया परेशान करन वालियां जिहड़ियां तस्वीरां ने तुहाडे नाल सांझियां करांगे। और इधर भी देख सकते हो कि बिल्कुल अंदरले पासे पानी ही पानी वड़िया होया नज़र आ रहा, मुश्क आ रहा एक तरह के नाल। इन्नी ज़्यादा बदबू आखर दे विच फैल किवें गई क्योंकि जिहड़ा इन्हां दा खाण वाला समान है खराब हो चुका है जां जिहड़ियां होर इन्हां दीआं चीज़ां ने वह बिल्कुल इत्थे खराब हो चुकियां ने। और चार चफेरे एक वड्डी चुनौती नज़र आ रही है और इत्थे इस नौजवान दे नाल गलबात करन दा भी यतन करांगे ते इस बाई दे नाल गलबात करांगे और इहदे कोलों जानकारी लवांगे पिंड किहड़ा है घर की कहानी की है। बाई जी की नाम है तुहाडा? गुरदास सिंह जी। किहड़ा पिंड है जी? बंडाला पिंड, जिला फिरोजपुर। तहसील? फिरोजपुर। फिरोजपुर ही है, जिला भी फिरोजपुर तहसील भी फिरोजपुर आ। ते बाई असल दे विच कहानी की हुई, पानी वड़ किवें गया? पानी दा पानी बहुत तेज है जी। हर साल ही आउंदा जां पहली बार आया? पहली बार आया जी, इत्थे तां बहुत 1988 तो बाद है। 88 तो बाद तेज आया जी, 19 च आया सी पर फसलां खत्म कर गया सी, घरां च नहीं बढ़िया कि बहुत हदों ज्यादा पानी बहुत ज्यादा। बई मैं सब तो पहला तुहाडे घर दी दास्तान पुछनी चाहुंदा कि तुहाडे घर दी असल दे विच जिहड़ी दास्तान है की है, तुहाडे फादर साहब की करदे सी ते उह जिउंदे ने जां परिवार दे विच कौन कौन है, सारी कहानी दस दिओ। असल दे विच फादर साहब दी डैथ हो गई है जी। कदों तो? ਉਹਨਾਂ ਨੂੰ ਹੋ ਗਏ 5 ਸਾਲ ਜੀ। ਡੈਥ ਕਿਵੇਂ ਹੋਈ, ਕੀ ਗੱਲ ਸੀ ਉਹਨਾਂ? ਡੈਥ ਨਸ਼ਾ ਕਰਦੇ ਸੀ। ਨਸ਼ੇ ਦੇ ਕਾਰਨ ਡੈਥ ਹੋ ਗਈ? ਹਾਂਜੀ, ਨਸ਼ਾ ਚਿੱਟਾ ਲਾਉਂਦੇ ਸੀ। ਚਿੱਟਾ ਲਾਉਂਦੇ ਸੀਗੇ? ਹਾਂਜੀ। ਓਕੇ, ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ? ਪਰਿਵਾਰ 'ਚ ਇੱਕ ਮੇਰੀ ਮਾਤਾ ਜੀ ਆ ਤੇ ਇੱਕ ਬ੍ਰਦਰ ਆ ਤੇ ਇੱਕ ਵਾਈਫ ਆ। ਵਾਈਫ ਆ? ਹਾਂਜੀ। ਤੇ ਹੁਣ ਕੰਮ ਕਾਰ ਤੁਸੀਂ ਕੀ ਕਰਦੇ ਹੋ? ਜਿਵੇਂ ਮੈਂ ਤੁਹਾਡਾ ਜ਼ਿਕਰ ਤੇ ਪਹਿਲਾਂ ਕੀਤਾ ਆ, ਪਰ ਤੁਸੀਂ ਕੰਮ ਕਾਰ ਕੀ ਕਰਦੇ ਹੋ ਇੱਕ ਵਾਰ ਦੱਸ ਦਿਓ। ਕੰਮ ਕਾਰ ਬਈ ਆ ਖੇਤੀਬਾੜੀ ਸੀ ਆਪਣੀ, ਖੇਤੀਬਾੜੀ ਤੁਹਾਨੂੰ ਪਤਾ। ਕਿੰਨੇ ਕਿੱਲੇ ਜ਼ਮੀਨ ਆ ਤੁਹਾਡੇ ਕੋਲੇ? ਆਪਣੇ ਕੋਲ ਆਪਣੀ 1.5 ਕਿੱਲਾ ਜ਼ਮੀਨ ਆ ਜੀ, ਆਪਦੀ ਖੁਦ, ਬਾਕੀ 3.5 ਕਿੱਲੇ ਠੇਕੇ ਤੇ ਲਈ ਆ। ਦੋ ਭਰਾਵਾਂ ਦੀ 1.5 ਕਿੱਲਾ ਆ? ਹਾਂਜੀ, ਦੋ ਭਰਾਵਾਂ ਦੀ 1.5 ਕਿੱਲਾ। ਦੂਜਾ ਵੀ ਭਰਾ ਆ? ਤੇ ਦੂਜਾ ਭਰਾ ਕੀ ਕਰਦਾ ਤੁਹਾਡਾ? ਉਹ ਵੀ ਨਸ਼ੇ ਪੱਤੇ ਕਰਦਾ, ਟੀਕੇ ਲਾਉਂਦਾ। ਅੱਛਾ, ਉਹ ਵੀ ਡਰੱਗ ਦੇ ਟੀਕੇ ਲਾਉਂਦਾ? ਹਾਂਜੀ। ਓਕੇ, ਤੇ ਹੁਣ ਕਹਾਣੀ ਕੀ ਹੈ ਅਸਲ ਦੇ ਵਿੱਚ? ਹੁਣ ਤੁਸੀਂ ਕੰਮ ਕਾਰ ਆਪਣਾ ਕਿਵੇਂ ਚਲਾ ਰਹੇ ਸੀ ਹੜ੍ਹ ਤੋਂ ਪਹਿਲਾਂ? ਆਪਣੀ ਫਸਲ ਬੀਜ ਕੇ ਜੀ, ਫਸਲ ਦੇ ਸਿਰ ਤੋਂ ਚਲਾਈਦਾ ਸੀ, ਆੜ੍ਹਤ ਤੋਂ ਸਰਕਲ ਚੱਲਦਾ, ਤਾਂ ਹੁਣ ਤਾਂ ਵੀ ਆੜ੍ਹਤੀ ਵੀ ਜਵਾਬ ਦੇ ਕੇ ਫਸਲ ਹੀ ਨਹੀਂ ਰਹਿ ਗਈ ਜੀ। ਆ ਵੀ ਘੱਟੋ ਘੱਟ ਅੱਜ 45-46 ਦਿਨ ਹੋ ਗਏ ਪਾਣੀ ਚੱਲਦੇ ਨੂੰ ਪਏ ਨੂੰ। ਅਤੇ ਟਰੈਕਟਰ ਲਿਆ ਸੀ? ਹਾਂਜੀ, ਟਰੈਕਟਰ ਲਿਆ ਜੀ। ਹੋ ਗਏ ਕਿਵੇਂ ਕਿਵੇਂ ਲਿਆ ਸੀਗਾ? ਟਰੈਕਟਰ ਚੁੱਕ ਚੁਕਾ ਕੇ ਲਿਆ ਸੀ, ਇਸ ਤਰ੍ਹਾਂ ਹੀ। ਬੈਂਕ ਤੋਂ ਕਰਜ਼ਾ ਲਿਆ ਸੀ ਜਾਂ ਰਿਸ਼ਤੇਦਾਰਾਂ ਤੋਂ ਪੈਸੇ ਲਏ? ਬੈਂਕ ਤੋਂ ਕਰਜ਼ਾ ਲਿਆ ਸੀ। ਕਿੰਨੇ ਪੈਸੇ? ਬੈਂਕ ਤੋਂ ਲਿਆ 5 ਲੱਖ ਰੁਪਈਆ। ਟੋਟਲ ਕਿੰਨੇ ਦਾ ਲਿਆ? ਟੋਟਲ 5.5 ਪੈ ਗਿਆ। ਬਾਕੀ ਪੈਸੇ ਕਿੱਥੋਂ ਕੀਤੇ? ਬਾਕੀ ਆ ਵੀ ਲੋਨ ਕਰਾਇਆ ਟਰੈਕਟਰ 'ਤੇ। ਕਿਸ਼ਤ ਕਿੰਨੀ ਆਉਂਦੀ ਮਹੀਨੇ ਦੀ? ਮਹੀਨੇ ਦੀ ਆਉਂਦੀ ਆ, ਮਹੀਨੇ ਦੀ ਨਹੀਂ ਆਉਂਦੀ, ਛਮਾਹੀ ਦੀ ਆਉਂਦੀ ਹੈ ਜੀ। 6 ਮਹੀਨਿਆਂ ਦੀ ਕਿੰਨੀ ਆਉਂਦੀ ਆ? 6 ਮਹੀਨਿਆਂ ਦੀ ਆਉਂਦੀ 92,000 ਰੁਪਈਆ ਜੀ। 92,000? ਹਾਂਜੀ। ਹੁਣ 92,000 ਦਾ ਪ੍ਰਬੰਧ ਹੋ ਗਿਆ? ਅਜੇ ਤੱਕਰ ਕੋਈ ਪ੍ਰਬੰਧ ਹੋਇਆ ਨਹੀਂ ਜੀ। ਹੁਣ ਕੀ ਲੱਗਦਾ 92,000 ਦਾ ਫਿਰ ਪ੍ਰਬੰਧ ਕਿਵੇਂ ਹੋਊਗਾ? ਹੁਣ ਤਾਂ ਬਸ ਰਿਸ਼ਤੇਦਾਰਾਂ 'ਤੇ ਆਸ ਹੈਗੀ ਆ? ਕਿਸੇ ਆ ਰਿਸ਼ਤੇਦਾਰ ਵੀ ਆਪਣੇ ਆਪ ਦੇ ਅਰਗੇ, ਨਾ ਕੋਈ ਰਿਸ਼ਤੇਦਾਰ ਕੋਈ ਤਗੜਾ ਹੋਵੇ ਤਾਂ ਬੰਦਾ ਫਿਰ ਵੀ ਆਖਦੇ ਜਾ ਕੇ, ਰਿਸ਼ਤੇਦਾਰ ਆਪਣੇ ਅਰਗੇ ਸਾਰੇ। ਜੇ ਰੱਬ ਨਾ ਕਰੇ ਤੁਹਾਡੀ ਕਿਸ਼ਤ ਨਹੀਂ ਤਰਦੀ ਤਾਂ ਫਿਰ ਤੁਹਾਡੇ ਟਰੈਕਟਰ ਦਾ ਕੀ ਹੋਊਗਾ? ਕੀ ਕਰੀਏ ਜੀ, ਹੁਣ ਟਰੈਕਟਰ ਛੱਡਣਾ ਪਊਗਾ। ਨਹੀਂ, ਚੇਤਾਵਨੀ ਆਈ ਉਹਨਾਂ ਦੀ ਕੋਈ ਤੁਹਾਨੂੰ? ਉਹਨਾਂ ਦੀ ਚੇਤਾਵਨੀ ਆਈ ਹੈ, ਕਿਸ਼ਤ ਭਰਨੀ ਪੈਣੀ ਹੈ ਜੀ, ਆਪ ਨੂੰ ਖੁਦ ਨੂੰ ਪਤਾ ਜੀ, ਕਿਸ਼ਤ ਭਰਨੀ ਪੈਣੀ ਹੈ, ਨਾ ਭਰਾਂਗੇ ਟਰੈਕਟਰ ਲੈ ਜਾਣਗੇ। ਟਰੈਕਟਰ ਲੈ ਜਾਣਗੇ? ਹਾਂਜੀ। ਅਤੇ ਜੇ ਟਰੈਕਟਰ ਲੈ ਜਾਂਦੇ ਤਾਂ ਫਿਰ ਉਸ ਤੋਂ ਬਾਅਦ ਵੇਖੋ। ਬਈ ਗੁਰਦਾਸ ਸਿੰਘ ਨੌਜਵਾਨ ਹੈ ਬੰਡਾਲੇ ਦਾ ਅਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ। ਇਹ ਨੌਜਵਾਨ ਕਹਿੰਦਾ ਕਿ ਜੇ ਮੈਂ ਕਿਸ਼ਤ ਨਾ ਭਰ ਪਾਇਆ ਤਾਂ ਜਿਹੜੇ ਬੈਂਕ ਵਾਲੇ ਉਹ ਟਰੈਕਟਰ ਲੈ ਕੇ ਚਲੇ ਜਾਣਗੇ। ਅਤੇ ਇਸ ਨੌਜਵਾਨ ਨੇ ਇੱਕ ਹੋਰ ਵੱਡੀ ਗੱਲ ਇਹ ਦੱਸੀ ਹੈ ਕਿ ਇਹਦੇ ਪਿਤਾ ਜੀ ਚਿੱਟੇ ਦਾ ਸ਼ਿਕਾਰ ਹੋ ਗਏ ਸੀ,
ਤੇ ਚਿੱਟੇ ਦਾ ਸ਼ਿਕਾਰ ਹੋਣ ਦੇ ਕਾਰਨ ਉਹ ਚਿੱਟਾ ਲਾਉਂਦੇ ਸੀ, ਦਿਨ ਰਾਤ ਚਿੱਟਾ ਪੀਂਦੇ ਸੀ ਤੇ ਸਰੀਰ ਨੂੰ ਅਜਿਹੀ ਭਿਆਨਕ ਬਿਮਾਰੀ ਲੱਗ ਗਈ ਕਿ ਉਹਨਾਂ ਦੀ ਮੌਤ ਹੋ ਗਈ। ਤੇ ਪਰ ਵੱਡੀ ਗੱਲ ਹਾਲਾਤਾਂ ਦੇ ਵਿੱਚ ਇੱਕ ਹੋਰ ਹੈ, ਜਿੱਥੇ ਪਿਓ ਦੀ ਚਿੱਟੇ ਦੇ ਕਾਰਨ ਨਸ਼ੇ ਦੇ ਕਾਰਨ ਮੌਤ ਹੋਈ ਸੀ ਤਾਂ ਭਰਾ ਵੀ ਜਿਹੜਾ ਨਸ਼ੇ ਦਾ ਸ਼ਿਕਾਰ ਹੈ ਉਹ ਵੀ ਚਿੱਟਾ ਪੀਣ ਦਾ ਆਦੀ ਹੈ ਤੇ ਕੇਵਲ ਚਾਰ ਜੀਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਇਹ ਇਕੱਲਾ ਨੌਜਵਾਨ ਹੈ। ਇਸ ਇਕੱਲੇ ਨੌਜਵਾਨ ਦੀ ਦਰਦਨਾਕ ਜਿਹੜੀ ਕਹਾਣੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਕਿਸ ਤਰੀਕੇ ਦੇ ਨਾਲ ਘਰ ਦੇ ਹਾਲਾਤ ਬਣ ਚੁੱਕੇ ਨੇ, ਫਸਲ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਤਬਾਹ ਹੋ ਚੁੱਕੀ ਹੈ। ਬਾਈ ਜ਼ਮੀਨ ਕਿੰਨੀ ਤੁਹਾਡੇ ਕੋਲ ਦੱਸਿਆ? ਡੇਢ ਕਿੱਲਾ ਜੀ। ਡੇਢ ਕਿੱਲਾ ਜ਼ਮੀਨ ਹੈ ਤੇ ਕਿੰਨੀ ਵਾਹੀ ਇਸ ਵਾਰ ਕੀਤੀ ਸੀ ਤੁਸੀਂ? ਐਤਕੀ 5.5 ਕਿੱਲੇ ਕੀਤੀ ਹੈ ਜੀ, ਕੁਛ 3.5 ਕਿੱਲੇ ਠੇਕੇ ਤੇ ਕੁਹਾਰ ਦੀ ਜ਼ਮੀਨ ਪਾ ਗਈ। ਤੇ ਉਹ ਠੇਕੇ ਤੇ ਠੇਕੇ ਵਾਲੇ ਦੇ ਪੈਸੇ ਦੇਤੇ? ਹਾਂਜੀ, ਠੇਕੇ ਵਾਲੇ ਦੇਤੇ ਜੀ। ਉਹ ਕਿਹਦੇ ਕੋਲ ਲਏ ਸੀ? ਉਹ ਆੜ੍ਹਤੀਏ ਤੋਂ ਲਏ ਸੀ। ਓਕੇ, ਦੇਖੋ ਬਾਈ ਜੀ, ਇੱਕ ਪਾਸੇ ਆੜ੍ਹਤੀਏ ਦੇ ਕੋਲੋਂ ਠੇਕੇ ਵਾਸਤੇ ਪੈਸੇ ਲਏ ਸੀ ਵੀ ਜਦੋਂ 6 ਮਹੀਨੇ ਬਾਅਦ ਫਸਲ ਆਜੂਗੀ ਤਾਂ ਉਸ ਤੋਂ ਬਾਅਦ ਬੈਂਕ ਦੇ ਵੀ ਪੈਸੇ ਲਾ ਦਾਂਗੇ ਅਤੇ ਜਿਹੜਾ ਆੜ੍ਹਤੀਏ ਦੇ ਪੈਸੇ ਆ ਉਹ ਵੀ ਲਾ ਦਾਂਗੇ। ਅਤੇ ਮੈਨੂੰ ਲੱਗਦਾ ਕਿ ਹੜ੍ਹ ਨੇ ਇਹਨਾਂ ਦੀ ਫਸਲ ਵੀ ਤਬਾਹ ਕਰਤੀ ਅਤੇ ਨਾ ਹੁਣ ਆੜ੍ਹਤੀਏ ਦੇ ਪੈਸੇ ਲਾਉਣ ਜੋਗੇ ਆ ਅਤੇ ਨਾ ਹੀ ਬੈਂਕ ਦੇ ਪੈਸੇ ਲਾਉਣ ਜੋਗੇ ਆ। ਜੇ ਇਹ ਬੈਂਕ ਵਾਲੇ ਦੇ ਪੈਸੇ ਬੈਂਕ ਵਾਲਿਆਂ ਦੇ ਪੈਸੇ ਨਹੀਂ ਲਾਉਂਦੇ ਅਤੇ ਜਿਹੜੇ ਬੈਂਕ ਵਾਲੇ ਨੇ ਉਹ ਇਹਨਾਂ ਦਾ ਟਰੈਕਟਰ ਆ ਆਪਣੇ ਕੋਲੇ ਲੈ ਜਾਣਗੇ ਅਤੇ ਬਾਈ ਬਿਲਕੁਲ ਇਹਨਾਂ ਦਾ ਰੁਜ਼ਗਾਰ ਆ ਜਿਹੜਾ ਬੰਦ ਹੋ ਜੂਗਾ। ਅਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਹਾਲਾਤ ਬੜੇ ਚਿੰਤਾਜਨਕ ਹੈ। ਜੇ ਆੜ੍ਹਤੀਏ ਦੇ ਪੈਸੇ ਨਹੀਂ ਦਿੰਦੇ ਅਤੇ ਜਿਹੜੇ ਸਾਈਨ ਕੀਤੇ ਹੋਏ ਆ ਤਾਂ ਉਹਨਾਂ ਸਾਈਨਾਂ ਦੇ ਮੁਤਾਬਕ ਇਹਨਾਂ ਦੇ ਪੂਰੇ ਪਰਿਵਾਰ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਊਗਾ। ਪਰ ਜਦੋਂ ਜੇਬ ਦੇ ਵਿੱਚ ਕੋਈ ਰੁਪਈਆ ਨਾ ਹੋਵੇ ਤਾਂ ਫਿਰ ਉਹੀ ਲੋਕ ਜਾਣਦੇ ਆ ਜਿਨ੍ਹਾਂ ਦੇ ਨਾਲ ਬੀਤਦੀ ਹੈ। ਪੰਜਾਬੀ, ਉਹ ਤੁਹਾਡੇ 'ਤੇ ਆਸ ਹੈ ਜਦੋਂ ਵੀ ਵੜਦੇ ਹੋ ਕਿਸੇ ਦੀ ਬਿਪਤਾ ਵੇਲੇ ਦੁੱਖ ਦੇ ਹਾਲਾਤਾਂ ਦੇ ਵਿੱਚ ਅਤੇ ਤੁਸੀਂ ਫਰਿਸ਼ਤੇ ਬਣ ਕੇ ਵੜਦੇ ਹੋ। ਇਹ ਨੌਜਵਾਨ ਨੇ ਅਪੀਲ ਕੀਤੀ ਹੈ, ਬਾਪੂ ਭਾਵੇਂ ਚਿੱਟੇ ਦਾ ਸ਼ਿਕਾਰ ਹੋਇਆ ਸੀ, ਅੱਡ ਭਰਾ ਭਾਵੇਂ ਚਿੱਟੇ ਦਾ ਸ਼ਿਕਾਰ ਹੈ, ਪਰ ਨੌਜਵਾਨ ਨੇ ਦੋਵੇਂ ਹੱਥ ਜੋੜ ਕੇ ਗਲ ਦੇ ਵਿੱਚ ਪੱਲਾ ਪਾ ਕੇ ਤੁਹਾਡੇ ਅੱਗੇ ਝੋਲੀ ਅੱਡੀ ਆ ਕਿ ਇਸ ਨੌਜਵਾਨ ਦੀ ਬਾਂਹ ਜ਼ਰੂਰ ਫੜਿਓ। ਬਹੁਤ ਦਰਿਆ ਦਿਲੀ ਨੇ ਪੰਜਾਬੀ NRI ਭਰਾ, ਬਹੁਤ ਦਰਿਆ ਦਿਲੀ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਜੇ ਅਸੀਂ ਕਿਸੇ ਦੀ ਮਦਦ ਕਰਨ ਜੋਗੇ ਨਹੀਂ ਤਾਂ ਸਾਡਾ ਫਰਜ਼ ਹੈ ਵੀਡੀਓ ਨੂੰ ਸਾਂਝੀ ਕਰਕੇ ਇਸ ਨੌਜਵਾਨ ਦੀ ਹਮਾਇਤ ਦੇ ਵਿੱਚ ਮਦਦ ਦੇ ਵਿੱਚ ਜ਼ਰੂਰ ਉਤਰਿਓ। ਅਤੇ ਮੈਂ ਕਹਿੰਦਾ ਕਿ ਪਰਮਾਤਮਾ ਇਹਨਾਂ ਦਾ ਵੀ ਭਲਾ ਕਰੇ ਔਰ ਜਿਹੜੇ ਵੀਰ ਇਹਨਾਂ ਦੀ ਬਾਂਹ ਫੜਨਗੇ, ਜਿਹੜੀ ਇਹਨਾਂ ਜਿਹੜੇ ਲੋਕ ਇਹਨਾਂ ਦੀ ਮਦਦ ਕਰਨਗੇ, ਪਰਮਾਤਮਾ ਉਹਨਾਂ ਦਾ ਵੀ ਭਲਾ ਕਰੇ। ਔਰ ਖਾਸ ਕਰ ਜਿਹੜੇ ਹਾਲਾਤ ਹੈ ਉਹ ਵੀ ਮੈਂ ਤੁਹਾਨੂੰ ਦਿਖਾ ਰਿਹਾ ਅਤੇ ਦੂਜੇ ਪਾਸੇ ਮੈਂ ਤੁਹਾਨੂੰ ਇਹਨਾਂ ਦੇ ਕੋਠੇ ਦੇ ਉੱਪਰੋਂ ਵੀ ਦਿਖਾ ਦੂੰਗਾ ਕਿ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਹੈ ਉਹ ਕਿਸ ਤਰੀਕੇ ਦੇ ਨਾਲ ਆ। ਜਿਹੜੀਆਂ ਇਹਨਾਂ ਦੀਆਂ ਕੰਧਾਂ ਨੂੰ ਜਿਹੜਾ 1.5 ਕਿੱਲਾ ਵੇਚ ਕੇ ਇਹਨਾਂ ਨੇ ਜ਼ਮੀਨ ਦਾ, ਅਤੇ ਉਸ ਤੋਂ ਬਾਅਦ ਇਹ ਜਿਹੜੀ ਆਪਣੇ ਰਹਿਣ ਵਾਸਤੇ ਰਹਿਣ ਬਸੇਰਾ ਤਿਆਰ ਕੀਤਾ ਸੀ, ਘਰ ਤਿਆਰ ਕੀਤਾ ਸੀ, ਤਾਂ ਉਸ ਘਰ ਦੇ ਹਾਲਾਤ ਵੀ ਬੜੇ ਚਿੰਤਾਜਨਕ ਬਣੇ ਹੋਏ ਨੇ। ਕਮਰਿਆਂ ਨੂੰ ਦਰਾੜਾਂ ਆ ਚੁੱਕੀਆਂ, ਬਿਲਕੁਲ ਇਹ ਰਾਤ ਦੇ ਸਮੇਂ ਦੇ ਵਿੱਚ ਇਸੀ ਜਗ੍ਹਾ ਦੇ ਉੱਪਰ ਗੁਜ਼ਾਰਾ ਕਰਦੇ। ਅਤੇ ਇੱਧਰਲੇ ਸੱਜੇ ਪਾਸੇ ਦੀਆਂ ਤਸਵੀਰਾਂ, ਸਭ ਤੋਂ ਪਹਿਲਾਂ ਕਿ ਇਹ ਜ਼ਮੀਨ ਹੈ ਇਹਨਾਂ ਦੀ, ਇਹ ਜ਼ਮੀਨ ਹੈ ਜੀ ਤੁਹਾਡੀ, ਇਹ ਬਾਈ ਹੁਣਾਂ ਦੀ ਜ਼ਮੀਨ ਹੈ। ਅਤੇ ਜ਼ਮੀਨ ਵੀ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਦਾ ਸ਼ਿਕਾਰ ਹੋ ਚੁੱਕੀ ਹੈ ਅਤੇ ਕਿਸੇ ਪਾਸਿਓਂ ਵੀ ਜਿਹੜਾ ਨਾ ਤਾਂ ਆਉਣ ਜਾਣ ਦਾ ਰਸਤਾ ਹੈ, ਨਾ ਕੋਈ ਦੋਸਤ ਮਿੱਤਰ ਸੱਜਣ ਭੈਣ ਭਰਾ ਆ ਸਕਦਾ ਹੈ ਅਤੇ ਨਾ ਹੀ ਕੋਈ ਜਾ ਸਕਦਾ ਹੈ। ਇੱਧਰਲੇ ਪਾਸੇ ਵੀ ਪਾਣੀ ਹੈ, ਮੈਂ ਦੂਰ ਤੱਕ 2 ਮੀਲ ਤੱਕ ਪਾਣੀ ਹੈ। ਅਤੇ ਇੱਧਰਲੇ ਪਾਸੇ ਵੀ ਜਿਹੜਾ ਪਾਣੀ ਨਜ਼ਰ ਆ ਰਿਹਾ, ਬਿਲਕੁਲ ਤੁਹਾਨੂੰ ਅਜਿਹੀ ਕੋਈ ਜਗ੍ਹਾ ਨਹੀਂ ਦਿਸੂਗੀ ਜਿਸ ਜਗ੍ਹਾ ਦੇ ਉੱਪਰ ਪਾਣੀ ਨਾ ਹੋਵੇ। ਅਤੇ ਇਹ ਤਸਵੀਰਾਂ ਨੇ ਜਿਹੜੀਆਂ ਬਹੁਤ ਹੈਰਾਨ ਕਰਦੀਆਂ ਨੇ, ਬਹੁਤ ਪਰੇਸ਼ਾਨ ਕਰਦੀਆਂ ਨੇ। ਦੋਸਤੋ, ਇਸ ਨੌਜਵਾਨ ਵੀਰ ਦੀ ਮਦਦ ਦੇ ਵਿੱਚ ਜ਼ਰੂਰ ਪਹੁੰਚਿਓ ਔਰ ਇਹਦੀ ਹਮਾਇਤ ਜ਼ਰੂਰ ਕਰਿਓ। ਤੁਹਾਨੂੰ ਦੋਵੇਂ ਹੱਥ ਜੋੜ ਕੇ ਆਪਣੇ ਇਸ ਭਰਾ ਦੀ ਅਪੀਲ ਹੈ ਕਿ ਇਸ ਨੌਜਵਾਨ ਦੀ ਮਦਦ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ।